बटाला पहाड़ी गेट चौंक विच देर शाम उस वेले फरातफरी मच गई जदों कुछ नौजवानों वालों गोलियां चलाईया गई। मिली जानकारी अनुसार पहाड़ी गेट विच सब्जी की दुकान ते चलाउण वाले राजपाल दे परिवारक मैंबरां ते गोली चली, जिस तों बाद कुछ नौजवान फरार हो गए। पर एक नौजवान जिसने गोली चलाई वह राजपाल सब्जी वाले दे घर बेहोशी की हालत विच मिलिया, जिस नूं पुलिस ने अपनी सरकारी गड्डी विच बिठा के सरकारी हस्पताल विच इलाज लई भर्ती करवाया। जिन्हां ने गोली चली उन्हां दा कहना सी कि साढ़े गवांढियां नाल झगड़ा चल रहा है, उन्हां ने कुछ नौजवानों नूं बुला के साढ़े ते गोली चलाई है, असी मुश्किल नाल अपनी जान बचाई है, यह जो नौजवान साढ़े घर है इस नूं असी फड़िया है, इस कोल इक पिस्टल है अते इसने नशा भी किया है अते असी पुलिस नूं जानकारी दे दित्ती है। बाइट जिन्हां ते गोली चली पीड़ित परिवारक मैंबर। पुलिस का कहना है कि सानू जानकारी मिली सी कि गोली चली है अते असी आ के देखिया अते यह नौजवान जो बेहोशी की हालत विच है उस कोलों एक पिस्टल मिली है, इसनू हस्पताल दाखिल करवाण लई लैके गए हाँ अते अगली तफ्तीश शुरू कीती है। बाइट पुलिस अधिकारी जिसने गोली चलाई है वह नौजवान बेहोशी की हालत विच सी, जिन्हां ते गोली चली उन्हां दे घर यह नौजवान किदां गया अते इसनू कौन लैके गया इसकी पुष्टि साडा चैनल नहीं करता अते ना ही असी इस गल की पुष्टि करते हाँ कि यह नौजवान किवें बेहोश हो गया। नाउ स्टार टीवी की यह रिपोर्ट। ਭਾਜੀ ਪੂਰਾ ਲੋਡ ਜੋ ਲੋੜ ਕਿਤੇ ਉਂਗਲ ਨਾ ਵੱਜੇ ਵਿੱਚ ਕਿਸੇ ਦੀ। ਮੈਂ ਤਾਂ ਇਹ ਕਹਿੰਦਾ ਵੀ ਇਦਾਂ ਲੈ मेरा नाम आकाशदीप सिंह है। दसो की है थले कर लो भाजी तो पता नहीं होता। आप बाहर खड़े से मैं अपने मामा जी के नाल गड्डी च ते आपां गड्डी कढ़न गए हाँ ते बलैरो गड्डी आई है विच पांच मुंडे सन ठीक है ते उन्होंने कढ़ के बाहर आ वीर ने मेरा गुट फड़िया कहिंदा तू साडा राह रोकिया है। देखो पिछली इन्हां दी साडे नाल रंजे चलन दी ते इन्हें क्या मुंडा कहिंदा तू साडा राह रोकिया ते मेरे कढ़ के पैरां दे विच फैर मारे ने दो ठीक है। फिर यह साढ़े मगर मगर दौड़िया फैर कढ़ता असी फिर इन्हों घर तक आया इन्हू फिर इतने आ काबू किया बड़े धक्के ना इनको पिस्टल खोया इन्हें दो फैर किए जे परमात्मा ये हालात इन्हू फड़ के किया है इन्हू खिंच के लिया है इन्हू खिंच के लिया जे ना आप इन फड़ीए तो यह मतलब है सूरी जान गवा बैठी आप अपनी ये हालात आप नहीं किया इन्हें अपना जान बह के हालात ये करवाया है। गल यह हुई जी इन्होंने नाल पिछे जे रेंदे ने साढ़े उदा घर हैगा वो नाल केस चलता पाया अंडर प्रोसीडिंग हैगी रंजिश के बंद रोज़ ही साढ़े उत्ते कोई ना कोई हमला होंगे पर अं अवॉइड कर जाने अं झगड़ा नहीं करते ठीक है। इन्होंने अज मौका पा के बाहरों बंदे बुला के साढ़े न्याण उ पहलों तो उन्होंने नाल गाली गलोच किया फिर उन्होंने थले उतर मैं उत्ते जाके तो मैं अपने बच्चों अपने आख्या भी तुम यार घर आ जाओ इन्होंने नाल ही लड़ाई झगड़ा नहीं करना बस मेरे वो बच्चों ने बूहा खोलने तो दे रहे इन्हें अंदर जाके उन्होंने कुट कटे हूँ ये तो वह अभी पुलिस में लैन गए हैं पुलिस में कह गए आए भरा सूँ जान दौ सूँ घर वाड़ दौ सूँ घर नहीं बढ़न देंगे ठीक है जी
ਉਹ ਗੱਲ ਆਈ ਪੁਲਿਸ ਵਾਲੇ ਸਾਨੂੰ ਘਰ ਵੜ ਕੇ ਗਏ ਨੇ ਠੀਕ ਨਹੀਂ ਉਹ ਰਾਹ ਦੇ ਵਿੱਚ ਅਸੀਂ ਹੁਣ ਰਹੇ ਹਾਂ ਤਾਂ ਰਸਤੇ ਦੇ ਵਿੱਚ ਹੀ ਆਹ ਕੰਮ ਸ਼ੁਰੂ ਹੋ ਗਿਆ ਹੋਇਆ ਹੈ ਕਿ ਆਹ ਮੁੰਡੇ ਮੇਰੇ ਬੱਚੇ ਮੇਰੇ ਆਹ ਛੋਟੇ ਜਿਹੜੇ ਨਾ ਆਪਣੇ ਭਤੀਜੇ ਮੇਰੇ ਨਾਲ ਨੇ ਇਹਨਾਂ ਨੂੰ ਇਹ ਖੜੋਤੇ ਨੇ ਨਿਊਡਲ ਵਾਲੇ ਬਰਗਰ ਵਾਲਿਆਂ ਕੋਲੋਂ ਬਸ ਉਹ ਅਸੀਂ ਤੁਰੇ ਹੁਣ ਰਹੇ ਹਾਂ ਅਤੇ ਨਿਊਡਲ ਬਰਗਰ ਫੜਨਾ ਭੈਣ ਚ ਤੁਹਾਨੂੰ ਪਿੱਛੇ ਹੀ ਉਹ ਬੰਦੇ ਨੇ ਜਿਹੜੇ ਬੰਦਿਆਂ ਨਾਲ ਮਕਾਨ ਤੋਂ ਜਗ੍ਹਾ ਤੋਂ ਝਗੜਾ ਨਾਲ ਉਹ ਵੀ ਵੇਚੇ ਨੇ ਉਹਨਾਂ ਨੇ ਕਿਹਾ ਵੀ ਆਹ ਜਿਹਨੂੰ ਜਾਣ ਨਾ ਦਿਓ ਠੀਕ ਹੈ ਜੀ ਆਹ ਜਿਹੜਾ ਫੜਿਆ ਮੁੰਡਾ ਇਸ ਮੁੰਡੇ ਨੇ ਮੇਰੇ ਸਾਹਮਣੇ ਦੀ ਗੱਲ ਹੈ ਮੈਂ ਇਹਨੂੰ ਫੜਦਾ ਰਿਹਾ ਗਿਆ ਇਸ ਮੁੰਡੇ ਨੇ ਗੋਲੀ ਚਲਾਈ ਹੈ ਅਜੇ ਵੀ ਖੈਰ ਇੱਕ ਇਹਦੇ ਨਾਲ ਹੋਰ ਹੈਪੀ ਹੈਪੀ ਮੁੰਡਾ ਜੇ ਉਹਨੇ ਵੀ ਗੋਲੀ ਚਲਾਈ ਹੈ ਪਰ ਅਸੀਂ ਬਾਲ ਬਾਲ ਬਚ ਗਏ ਹਾਂ ਇਹ ਮੁੜ ਕੇ ਅਸੀਂ ਐਂ ਨੂੰ ਭੱਜੇ ਹਾਂ ਆਪਣੇ ਘਰ ਨੂੰ ਇਹ ਭੱਜਿਆ ਹੀ ਸਾਡੇ ਮਗਰ ਆ ਰਹੇ ਕਿਸੇ ਨੇ ਮਾੜੇ ਆਪੇ ਬਚਾਇਆ ਘਰ ਨੇ ਦੇ ਫਿਰ ਅਗਲੇ ਅਗਲੇ ਨੇ ਆਪਣੇ ਬਚਾਅ ਵਾਸਤੇ ਸਾਡੇ ਬੱਚਿਆਂ ਨੇ ਸਾਡੇ ਰਿਸ਼ਤੇਦਾਰ ਬਚਾਅ ਵਾਸਤੇ ਆਪਣੇ ਇਸ ਬੰਦੇ ਕੋਲ ਰਿਵਾਲਵਰ ਖੋਤੀ ਇਹ ਅੱਗੋਂ ਲੜਦਾ ਝਗੜਦਾ ਠੀਕ ਹੈ ਲੜਾਈ ਝਗੜੇ ਦੌਰਾਨ ਪਿਸਤੌਲ ਖੋ ਕੇ ਕੋਲ ਰੱਖੀ ਸ਼ਰਾਬ ਇਹਨੇ ਪੀਤੀ ਦੀ ਹੈ ਨਸ਼ਾ ਇਹਨੇ ਬਹੁਤ ਖਾਧਾ ਇਹਨੂੰ ਆਪਣੀ ਹੋਸ਼ ਹੀ ਨਹੀਂ ਆਈ ਵਾਲਬੂਲ ਜਦੋਂ ਬਾਹਰੋਂ ਭੱਜਾ ਹੋਇਆ ਤਾਂ ਵਾਲ ਤਾਂ ਬਾਹਰ ਹੀ ਖਿਲਾਰੇ ਦੇ ਨੇ ਬੰਨਣ ਦਾ ਮਤਲਬ ਆਈ ਉਹਨੂੰ ਕੋਈ ਕੈਦ ਨਹੀਂ ਕੀਤਾ ਜਾ ਜੇ ਨਾ ਨੂੰ ਫੜਦੇ ਹੱਥ ਪੈਰ ਇਹ ਤਾਂ ਬੰਦਾ ਮਾਰਦੇ ਇੱਥੇ ਘਾਹੀ ਮਾਰ ਛੱਡਦਾ ਸੀ ਅਸੀਂ ਆਪਣੀ ਡਿਫੈਂਸ ਵਾਸਤੇ ਆਪਣੇ ਬਚਾਅ ਵਾਸਤੇ ਇਸ ਬੰਦੇ ਨੂੰ ਪੁਲਿਸ ਦੀ ਉਡੀਕ ਕੀਤੀ ਹੈ ਜੇ ਪੁਲਿਸ ਆਵੇ ਤਾਂ ਆਪ ਹੀ ਲੈ ਜਾਏਗੀ ਬੰਨਣ ਦਾ ਮਤਲਬ ਇਹਨੂੰ ਅਸੀਂ ਕੋਈ ਇਹਦੇ ਨਾਲ ਕੋਈ ਦੁਰਵਿਵਹਾਰ ਨਹੀਂ ਕੀਤਾ ਪੁਲਿਸ ਦੀ ਕਸਟਡੀ ਤੱਕ ਪਹੁੰਚਾਉਣ ਤੱਕ ਅਸੀਂ ਰੱਖਿਆ ਨਹੀਂ ਫਿਰ ਪੁਲਿਸ ਫੜ ਕੇ ਲੈ ਜਾਏਗੀ ਅਤੇ ਅਸੀਂ ਸੇਫ ਹਾਂ ਨਹੀਂ ਤਾਂ ਇਹ ਤਾਂ ਮਾਰਦੇ ਕੰਧ ਸਾਡੇ ਰਿਵਾਲਵਰ ਉਹਦੇ ਕੋਲ ਹੈ ਅੰਦਰ ਅੰਦਰ ਭੱਜਾ ਹੈ ਰਿਵਾਲਵਰ ਆ ਪਿਆ ਤੁਸੀਂ ਰਿਵਾਲ ਕਿੱਥੇ ਉਹ ਰਿਵਾਲਵਰ ਕਿਹੜੇ ਕੋ ਅਸੀਂ ਤਾਂ ਮੌਕੇ ਤੋਂ ਨਹੀਂ ਪੁੱਜੇ ਤੁਹਾਨੂੰ ਪਤਾ ਹੀ ਹੈ ਅੱਛਾ ਜੀ ਇਹ ਬੰਦਾ ਬੇਹੋਸ਼ ਹੈ ਅਤੇ ਇਹਨੇ ਕਹਿੰਦੇ ਫਾਇਰ ਕੀਤੇ ਆ ਤਿੰਨ ਚਾਰ ਅੱਛਾ ਜੀ ਅਤੇ ਕੋਈ ਪਿਸਟਲ ਬਰਾਮਦ ਹੋਈ ਹੈ ਅੱਛਾ ਜੀ ਤੇ ਸਰ ਸਾਹਿਬ ਦਾ ਹੁਕਮ ਕਹਿੰਦੇ ਐਡਮਿਟ ਕਰਾਓ ਕਿ ਬੰਦਾ ਮੌਕੇ ਤੋਂ ਮਰਨਾ ਚਾਹੀਦਾ ਜਿਹੜੀ ਤਫਤੀਸ਼ ਦਾ ਕੰਮ ਬਾਕੀ ਜੋ ਸਾਹਮਣੇ ਤੱਥ ਆਉਣਗੇ ਉਹਦੇ ਮੁਤਾਬਕ ਜਿਹੜੀ ਕਾਰਵਾਈ ਕੀਤੀ ਜਾਏਗੀ ਇਹ ਐਸ ਆਈ ਰਾਮਵਰਿੰਦਰ ਸਿੰਘ ਰਾਮਵਰਿੰਦਰ ਜੀ ਇਸ ਵੇਲੇ ਕੀ ਹਾਲਾਤ ਨੇ ਇਸ ਬੰਦੇ ਦੇ ਐਸ ਜੋ ਹਾਲਾਤ ਹੈਗੇ ਆ ਆਪਾਂ ਨੂੰ ਜਿਹੜਾ ਜਿਨ੍ਹਾਂ ਦੇ ਘਰ ਜਿਹੜੇ ਇੰਸੀਡੈਂਟ ਆਏ ਉਹਨਾਂ ਸਾਨੂੰ ਕਿਹਾ ਵੀ ਇੱਦਾਂ ਸਾਡੇ ਘਰ ਗੋਲੀ ਲੱਗੀ ਹੈ ਅਤੇ ਪੁਲਿਸ ਪਾਰਟੀ ਜਿਹੜੀ ਮੌਕੇ 'ਤੇ ਪੁੱਜੀ ਹੈ ਉਹਨਾਂ ਪੁਲਿਸ ਪਾਰਟੀ ਨੇ ਦੇਖਿਆ ਵੀ ਇਹ ਆਪਣੇ ਬੰਦੇ ਨੇ ਜਿਹੜਾ ਪੇਸ਼ੈਂਟ ਨੂੰ ਆਪਣੇ ਸੱਟ ਲੱਗੀ ਆ ਬੇਹੋਸ਼ੀ ਹਾਲਤ ਹੈਗਾ ਉਹਨੂੰ ਲੈ ਕੇ ਇਹਨੂੰ ਪੇਸ਼ੈਂਟ ਦਾਖਲ ਕਰਾ ਰਹੇ ਆ ਅਤੇ ਬਾਕੀ ਅਗਰ ਹਾਂ ਜੋ ਇਹ ਸਾਹਮਣੇ ਤੱਥ ਆਉਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ ਨਹੀਂ ਸਰ ਪਤਾ ਨਹੀਂ ਲੱਗਿਆ ਮੇਰੇ ਕੋਈ ਵੀ ਪਤਾ ਨਹੀਂ ਲੱਗਿਆ ਆਪਣਾ ਕੰਮ ਪੇ ਲਗਾ ਰਹਾ ਇਤਨੀ ਉਹਨਾਂ ਕੀ ਆਵਾਜ਼ ਸੁਣਿਆ ਮੈਂ ਕੀ ਸੁਣਿਆ ਇਤਨੀ ਵਾਰ ਗੋਲੀ ਕੀ ਆਵਾਜ਼ ਆਈ ਥੀ ਜ਼ਰੂਰ ਹੈ ਔਰ ਬਾਕੀ ਨਹੀਂ ਸੁਣਿਆ ਮੈਂ ਫਿਰ ਇਤਨਾ ਮੈਂ ਆਪਣੇ ਕੰਮ ਪੇ ਜਾਂਦਾ ਸਰ ਇਤਨਾ ਹੀ ਸੁਣਿਆ ਮੈਂ ਆਵਾਜ਼ ਜ਼ਰੂਰ ਸੁਣੀ ਮੈਨੇ ਗੋਲੀ ਕੀ ਜ਼ਰੂਰ ਮਾਰਿਆ ਉਹਨੇ ਕਿਉਂਕਿ ਮੈਂ ਵਿੱਚ ਕਿੰਨੇ ਰਾਊਂਡ ਫਾਇਰ ਹੋਏ ਇੱਕ ਰਾਊਂਡ ਬਸ ਇੱਕ ਰਾਊਂਡ ਫਾਇਰ ਕੋਈ ਰਾਊਂਡ ਮਾਰਿਆ ਕਿੰਨੇ ਲੋਕ ਸੀ ਇੱਥੇ ਗੋਲੀ ਚਲਾਉਣ ਵਾਲੇ ਜਿਵੇਂ ਕਿ 6-7 ਬੰਦੇ ਖੜੇ ਤੇ ਪਹਿਲੇ ਤੋਂ ਪਤਾ ਨਹੀਂ ਵੀਰ ਕੌਣ ਕੌਣ ਦਾ ਇਹ ਨਹੀਂ ਪਤਾ ਇਹ ਵਿੱਚੋਂ ਹੈ ਕਿ ਇਹ ਅਲੱਗ ਹੈ ਇਹ ਨਹੀਂ ਪਤਾ 6-7 ਬੰਦੇ ਦੇ ਹੋਣੇ ਗਲੇ ਇੱਥੇ ਆਪਕੀ ਰੇੜੀ ਪੇ ਕੀ ਕਰ ਰਹੇ ਸੀ ਖਾ ਪੀ ਰਹੇ ਸੀ ਨਹੀਂ ਨਹੀਂ ਮੇਰੀ ਰੇੜੀ ਮੇ ਨਹੀਂ ਕੋਈ ਵੀ ਆਏ ਇਹ ਸਾਈਡ ਮੇ ਖੜੇ ਤੇ ਉਧਰ ਹੀ ਖੜੇ ਤੇ ਇਧਰ ਵੀ ਨਹੀਂ ਤੇ 6-7 ਲੋਕ ਤੇ ਮੇਰੇ ਖਿਆਲ ਸੀ ਨਹੀਂ ਦੇਖਾ ਤਾਂ ਮੈਂ ਤਾਂ ਵਿੱਚੋਂ ਹੈ ਇਹ ਅਲੱਗ ਹੈ ਇਹ ਨਹੀਂ ਪਤਾ ਇਹ ਜੋ ਲੜਕਾ ਥਾ ਜਿਸ ਕੋ ਇਹ ਅਭੀ ਪੁਲਿਸ ਵਾਲੇ ਲੈ ਕੇ ਗਏ ਹੈ ਇਹ ਭਾਗਾ ਥਾ ਕੀ ਹੁਆ ਥਾ ਕੌਣ ਆ ਇਹ ਭਾਗਾ ਉਹ ਉਧਰ ਸੇ ਪਕੜਾ ਇਹਨੂੰ ਮੇਰੇ ਖਿਆਲ ਸੇ ਉਹ ਸਾਹਮਣੇ ਸੇ ਪਕੜਿਆ ਇਦਾਂ ਜਿੰਦਾ ਜ਼ਰੂਰੀ ਘਰ ਬਾਅਦ ਮੇ ਲੈ ਕੇ ਗਏ ਹਾਂ ਬਾਅਦ ਮੇ ਲੈ ਕੇ ਨਹੀਂ ਘਰ ਮੇ ਸਰ ਇਹ ਬਾਅਦ ਮੇ ਲੈ ਕੇ ਉਹਨੇ ਜਦ ਪਕੜेंगे ਫਿਰ ਹੀ ਲੈ ਜਾਏਗੇ ਨਾ ਮੇਰਾ ਪੂਰਨ ਸ਼ਰਮਾ ਕੀ ਦੇਖਿਆ ਤੂੰ ਇੱਥੇ ਮੈਂ ਬਸ ਗੋਲੀ ਚੱਲਿਆ ਭਾਜੀ ਕਿੰਨੇ ਲੋਕ ਸੀ ਮੇਰੇ ਸਾਹ ਦੋ ਗੋਲੀ ਚੱਲਿਆ ਦੋ ਗੋਲੀ ਚੱਲੇ ਕਿਹਦੇ ਤੇ ਚੱਲਿਆ ਉਹਨੇ ਆਧਾ ਘੰਟੇ ਪਹਿਲੇ ਅੱਛਾ ਨਹੀਂ ਕਿਸ ਤੇ ਚਲਾਇਆ ਉਹ ਥੱਲੇ ਬਾਰ ਕੀਤਾ ਉਹਨੇ ਅੱਛਾ ਫਿਰ ਕੀ ਹੋਇਆ ਫਿਰ ਪਕੜੇ ਉਹਨਾਂ ਨੇ ਮਾਰੇ ਫਿਰ ਅੰਦਰ ਬਾੜ ਕੇ ਅੰਦਰ ਬਾੜੇ ਉਹਨਾਂ ਨੂੰ ਆਪ ਚੁੱਕ ਕੇ ਲੈ ਕੇ ਨਹੀਂ ਮੈਂ ਨਹੀਂ ਚੁੱਕਿਆ ਔਰ ਕਿਸੇ ਨੇ ਚੁੱਕਿਆ ਹਾਂ ਨਹੀਂ ਉਹ ਖੁਦ ਉਠਾ ਕੇ ਲੈ ਗਏ ਹਾਂ ਅੱਛਾ ਅੰਦਰ ਲੈ ਗਏ ਫਿਰ ਉਸ ਨੂੰ ਹੂੰ ਤੋਂ ਉਸਕੇ ਬਾਅਦ ਕੀ ਹੋ ਕਿੰਨੇ ਲੋਕ ਥੇ ਜੋ ਗੋਲੀ ਚਲਾਣੇ ਵਾਲੇ ਥੇ ਤੇ ਮੇਰੇ ਨਜ਼ਰ ਮੇ ਇੱਕ ਦੋ ਬੰਦੇ ਥੇ ਬਸ ਮੈਂ ਵੀ ਕੰਮ ਪੇ ਬਿਜ਼ੀ ਥਾ ਇੱਕ ਦੋ ਬੰਦੇ ਥੇ ਬਸ ਮਾਰੇ ਫਿਰ ਇਧਰ ਆਏ ਲੜਾਈ ਹੋਣੇ ਲੱਗੀ ਫਿਰ ਇੱਕ ਨੇ ਦੂਸਰੇ ਕੋ ਪਕੜਾ ਦੂਸਰੇ ਨੇ ਦੂਸਰੇ ਕੋ ਪਕੜਾ ਤੇ ਐਸੇ ਕਰਦੇ ਜਿਸ ਨੇ ਮਾਰਾ ਕਿ ਕੀ ਕੀ ਇਤਨਾ ਮੇਰੇ ਕੋ ਪਤਾ ਨਹੀਂ ਫਿਰ ਅੰਦਰ ਵੜ ਗਏ ਸਾਰੇ ਫਿਰ ਥੋੜੀ ਦੇਰ ਬਾਅਦ ਪੁਲਿਸ ਆਈ ਜੋ ਹੋ ਗਿਆ ਪੁਲਿਸ ਕੇ ਆ ਗਿਆ ਹੋ ਗਿਆ